ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਭੈਣ ਦੀ ਫਰਮਾਇਸ਼ ਤੇ ਤੁਹਾਡੇ ਲਈ ਲੈ ਕੇ ਆਏ ਆ ਸਪੈਸ਼ਲ ਬਲੈਕ ਸਕੀਵੀ ਦਾ ਡਿਜ਼ਾਈਨ। ਚਲੋ ਜੀ ਸ਼ੁਰੂ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ, ਵੀਡੀਓ ਨੂੰ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 4-4 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 2 ਕੁੰਡੇ ਵੱਧ। ਪਹਿਲਾਂ ਤੁਸੀਂ ਆਪਣੀ ਮਨਪਸੰਦ ਦਾ ਬਾਰਡਰ ਬਣਾ ਲੈਣਾ। ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਸਿੱਧੀ ਸਾਈਡ ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ ਤੇ ਪੂਰੀ ਸਿਲਾਈ ਹੈ ਜਿਹੜੀ ਇਹਨੂੰ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਤੇ ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਬਣਾਵਾਂਗੇ। ਦੂਸਰੀ ਸਿਲਾਈ ਉਲਟੀ ਸਾਈਡ ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ ਤੇ ਪੂਰੀ ਸਿਲਾਈ ਹੈ ਜਿਹੜੀ ਇਹਨੂੰ ਉਲਟਾ ਬਣਾਵਾਂਗੇ। तीसरी सिलाई आ गई जी ਆਪਾਂ सीधी साइड पहला कुंडा उतारांगे, धागा पिछे रख के पूरी सिलाई है जी इहनूं सीधा बुनांगे। चौथी सिलाई उल्टी साइड पहला कुंडा उतारांगे, धागा अपने वाल रख के पूरी सिलाई है जी इहनूं उल्टा बुनांगे। हुण आ गया जी आपां पंजवीं सिलाई सीधी साइड पहला कुंडा उतारांगे, धागा पिछे रख के पूरी सिलाई है जी इहनूं सीधा सीधा बुनांगे। छेवीं सिलाई उल्टी साइड पहला कुंडा उतारांगे, धागा अपने वाल रख के पूरी सिलाई है जी इहनूं उल्टा उल्टा बुनांगे। हुण आ गया जी आपां 7वीं सिलाई सीधी साइड पहला कुंडा उतारांगे। ਜਿਹੜੇ ਇਹ 4 ਕੁੰਡੇ ਨੇ, ਇਹ 4 ਕੁੰਡਿਆਂ ਤੇ ਆਪਣੇ ਡਿਜ਼ਾਈਨ ਬਣਾਉਣਾ। 2 ਕੁੰਡੇ ਅੱਗੇ ਕਰ ਲੈਣੇ ਤੇ 2 ਕੁੰਡੇ ਪਿੱਛੇ। ਇਹਨਾਂ 4 ਕੁੰਡਿਆਂ ਦੇ ਵਿਚਕਾਰ ਜਾਣੀ ਕਿ 2 ਕੁੰਡੇ ਅੱਗੇ ਨੇ 2 ਪਿੱਛੇ। ਦੇਖੋ ਇਹਦੇ ਵਿੱਚ ਤੀਸਰੇ ਧਾਗੇ ਨੀਚੇ ਆਉਣਾ। ਦੇਖੋ 1 2 3 ਜਾਣੀ ਕਿ ਤੀਸਰਾ ਘਰ ਲਾ ਲਓ ਚਾਹੇ ਤੀਸਰਾ ਧਾਗਾ ਲਾ ਲਓ। ਇਸ ਤਰ੍ਹਾਂ ਤੁਸੀਂ ਗਿਣਨਾ 1 2 3। ਇਹ ਤੀਸਰੇ ਘਰ ਦੇ ਵਿੱਚ ਇਸ ਤਰ੍ਹਾਂ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾ ਲੈਣਾ ਤੇ ਇਹਨੂੰ ਇਸ ਤਰ੍ਹਾਂ ਲੂਜ਼ ਰੱਖਣਾ, ਟਾਈਟ ਨਹੀਂ ਕਰਨਾ ਹੈਗਾ। ਤੇ 4 ਕੁੰਡੇ ਨੇ ਜਿਹੜੇ ਇਹਨਾਂ ਨੂੰ ਸਿੱਧਾ ਬੁਣ ਲੈਣਾ। 1 2 3 4। ਦੁਬਾਰਾ ਇਸੇ ਘਰ ਵਿੱਚ ਇਸ ਤਰ੍ਹਾਂ ਸਿਲਾਈ ਪਾ ਕੇ ਇੱਕ ਹੋਰ ਐਕਸਟਰਾ ਕੁੰਡਾ ਬਣਾ ਲੈਣਾ। ਇਸ ਵਾਲੇ ਕੁੰਡੇ ਨੂੰ ਵੀ ਆਪਣੇ ਲੂਜ਼ ਰੱਖਣਾ, ਟਾਈਟ ਨਹੀਂ ਕਰਨਾ। ਹੁਣ ਬਣਾਵਾਂਗੇ ਜੀ ਆਪਾਂ ਅਗਲੇ 4 ਕੁੰਡਿਆਂ ਤੇ ਡਿਜ਼ਾਈਨ। ਇਹ 2 ਕੁੰਡੇ ਅੱਗੇ ਕਰ ਲੈਣੇ ਨੇ। ਦੇਖੋ ਇਹ ਤੀਸਰੇ ਘਰ 'ਚ ਆ ਜਾਣਾ 1 2 3। ਇੱਥੇ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾ ਲੈਣਾ, ਇਹਨੂੰ ਲੂਜ਼ ਰੱਖਣਾ। 4 ਕੁੰਡੇ ਸਿੱਧੇ ਬੁਣਨੇ ਨੇ 1 2 3 4। ਦੁਬਾਰਾ ਇਸੇ ਘਰ ਵਿੱਚ ਸਿਲਾਈ ਪਾ ਕੇ ਇੱਕ ਹੋਰ ਐਕਸਟਰਾ ਕੁੰਡਾ ਬਣਾ ਲੈਣਾ। ਇਸ ਵਾਲੇ ਕੁੰਡੇ ਨੂੰ ਵੀ ਇਸ ਤਰ੍ਹਾਂ ਲੂਜ਼ ਰੱਖਣਾ, ਟਾਈਟ ਨਹੀਂ ਕਰਨਾ।
ਅਗਲੇ 4 ਕੁੰਡਿਆਂ ਦੇ ਡਿਜ਼ਾਈਨ ਬਣਾਵਾਂਗੇ। 2 ਕੁੰਡੇ ਇੱਧਰ ਕਰ ਲੈਣੇ ਨੇ, 2 ਇੱਧਰ ਤੇ ਤੀਸਰੇ ਘਰ ਵਿੱਚ ਆ ਜਾਣਾ 1 2 3। ਤੀਸਰੇ ਘਰ 'ਚ ਇਸ ਤਰ੍ਹਾਂ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ ਤੇ ਇਸ ਕੁੰਡੇ ਨੂੰ ਇਸ ਤਰ੍ਹਾਂ ਲੂਜ਼ ਰੱਖਣਾ। 4 ਕੁੰਡੇ ਸਿੱਧੇ ਬੁਣ ਲੈਣੇ ਨੇ 1 2 3 4। ਇਸੇ ਘਰ ਦੇ ਵਿੱਚ ਦੁਬਾਰਾ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਹੋਰ ਬਣਾ ਲੈਣਾ। ਇਸ ਵਾਲੇ ਕੁੰਡੇ ਨੂੰ ਵੀ ਲੂਜ਼ ਰੱਖਣਾ, ਇਸ ਤਰ੍ਹਾਂ ਟਾਈਟ ਨਹੀਂ ਕਰਨਾ ਆਪਾਂ ਨੇ। ਲਾਸਟ ਦਾ ਕੁੰਡਾ ਸਿੱਧਾ ਬੁਣ ਲੈਣਾ। ਹੁਣ ਆ ਗਿਆ ਜੀ ਆਪਾਂ 8ਵੀਂ ਸਿਲਾਈ ਉਲਟੀ ਸਾਈਡ। ਪਹਿਲਾ ਕੁੰਡਾ ਉਤਾਰਾਂਗੇ, ਜਿਹੜਾ ਐਕਸਟਰਾ ਕੁੰਡਾ ਬਣਾਇਆ ਸੀ ਉਹਨੂੰ ਵੀ ਇਸ ਤਰ੍ਹਾਂ ਆਪਾਂ ਬਿਨ ਬੁਣਿਆ ਹੀ ਉਤਾਰ ਲਵਾਂਗੇ। 4 ਕੁੰਡੇ ਉਲਟੇ 1 2 3 4। ਇਹ ਵਾਲਾ ਜਿਹੜਾ ਇਧਰਲੀ ਸਾਈਡ ਦਾ ਆਪਣਾ ਐਕਸਟਰਾ ਕੁੰਡਾ ਇਹਨੂੰ ਵੀ ਆਪਾਂ ਇਸ ਤਰ੍ਹਾਂ ਬਿਨ ਬੁਣਿਆ ਹੀ ਉਤਾਰ ਲੈਣਾ। ਜਿਹੜਾ ਇਧਰਲੀ ਸਾਈਡ ਦਾ ਇਹ ਵਾਲਾ ਐਕਸਟਰਾ ਕੁੰਡਾ ਗਾ ਇਹਨੂੰ ਵੀ ਆਪਾਂ ਨੇ ਬਿਨ ਬੁਣਿਆ ਹੀ ਉਤਾਰ ਲੈਣਾ। ਯਾਨੀ ਕਿ 2 ਕੁੰਡੇ ਆਪਾਂ ਬਿਨ ਬੁਣੇ ਉਤਾਰ ਲਏ, 4 ਕੁੰਡੇ ਉਲਟੇ 1 2 3 4। ਅੱਗੇ ਫਿਰ ਆਪਾਂ 2 ਕੁੰਡੇ ਬਿਨ ਬੁਣੇ ਉਤਾਰਾਂਗੇ ਜਿਹੜੇ ਆਪਣੇ ਐਕਸਟਰਾ ਬਣਾਏ ਹੋਏ ਨੇ। 4 ਕੁੰਡੇ ਉਲਟੇ ਤੇ ਇਹ ਵਾਲਾ ਐਕਸਟਰਾ ਕੁੰਡਾ ਬਣਾਇਆ ਸੀ ਜਿਹੜਾ ਇਹਨੂੰ ਬਿਨ ਬੁਣਿਆ ਉਤਾਰਾਂਗੇ ਤੇ ਲਾਸਟ ਦਾ ਕੁੰਡਾ ਉਲਟਾ। ਸ਼ੁਰੂ ਦੇ ਵਿੱਚ ਆਪਣੇ ਇੱਕ ਕੁੰਡਾ ਬਿਨ ਬੁਣਿਆ ਉਤਾਰ ਕੇ ਜਿਹੜਾ ਐਕਸਟਰਾ ਕੁੰਡਾ ਇੱਕ ਬਣਾਇਆ ਸੀ ਉਹ ਬਿਨ ਬੁਣਿਆ ਉਤਾਰਾਂਗੇ ਤੇ ਵਿਚਕਾਰ ਆਪਾਂ 4 ਕੁੰਡਿਆਂ ਤੋਂ ਬਾਅਦ 2 ਕੁੰਡੇ ਉਤਾਰਦੇ ਜਾਵਾਂਗੇ ਤੇ ਲਾਸਟ ਤੇ ਵੀ ਇੱਕ ਕੁੰਡਾ ਉਤਾਰਾਂਗੇ। ਹੁਣ ਆ ਗਿਆ ਜੀ ਆਪਾਂ 9ਵੀਂ ਸਿਲਾਈ ਸਿੱਧੀ ਸਾਈਡ। ਪਹਿਲਾ ਕੁੰਡਾ ਇਸ ਤਰ੍ਹਾਂ ਆਪਣੇ ਉਤਾਰ ਲੈਣਾ। ਜਿਹੜਾ ਇਹ ਵਾਲਾ ਐਕਸਟਰਾ ਕੁੰਡਾ ਇਹਦੇ ਵਿੱਚ ਦੀ ਇਹ ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਕੱਢ ਲੈਣਾ, ਠੀਕ ਹੈ ਨਾ। ਇਸ ਕੁੰਡੇ ਨੂੰ ਇਸ ਤਰ੍ਹਾਂ ਸਿਲਾਈ 'ਚ ਲੈ ਕੇ ਸਿੱਧਾ ਬੁਣ ਲੈਣਾ। ਅਗਲੇ 2 ਕੁੰਡੇ ਵੀ ਸਿੱਧੇ ਬੁਣਾਂਗੇ। ਜਿਹੜਾ ਅੱਗੇ ਵਾਲਾ ਇਹ ਐਕਸਟਰਾ ਕੁੰਡਾ ਇਹਨੂੰ ਇਸ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਸਿਲਾਈ ਦੇ ਉੱਪਰੋਂ ਨੀਚੇ ਸੁੱਟ ਦਾਂਗੇ। ਇਸ ਕੁੰਡੇ ਨੂੰ ਵੀ ਸਿੱਧਾ ਬੁਣ ਲੈਣਾ। ਫਿਰ ਦੇਖੋ ਜਿਹੜਾ ਇਹ ਵਾਲਾ ਪਹਿਲਾ ਕੁੰਡਾ ਐਕਸਟਰਾ ਇਹਦੇ ਵਿੱਚ ਦੀ ਸਿਲਾਈ ਨੂੰ ਇਸ ਤਰ੍ਹਾਂ ਪਾ ਕੇ ਇਹ ਵਾਲਾ ਪਹਿਲਾ ਕੁੰਡਾ ਇਸ ਤਰ੍ਹਾਂ ਕੱਢ ਲੈਣਾ, ਠੀਕ ਹੈ। ਤੇ ਇਸ ਕੁੰਡੇ ਨੂੰ ਵੀ ਸਿੱਧਾ ਬੁਣ ਲੈਣਾ। ਅਗਲੇ 2 ਕੁੰਡੇ ਵੀ ਸਿੱਧਾ ਬੁਣਨੇ ਨੇ ਤੇ ਇਸ ਐਕਸਟਰਾ ਕੁੰਡੇ ਨੂੰ ਇਸ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਨੀਚੇ ਸੁੱਟ ਦੇਣਾ। ਇਸ ਕੁੰਡੇ ਨੂੰ ਵੀ ਸਿੱਧਾ ਬੁਣ ਲੈਣਾ। ਜੇ ਤੁਹਾਨੂੰ ਇਹ ਵਾਲਾ ਕੁੰਡਾ ਇਸ ਤਰ੍ਹਾਂ ਲੱਗਦਾ ਵੀ ਐ ਔਖਾ ਲੱਗਦਾ ਤਾਂ ਇਹਨੂੰ ਇਸ ਪਹਿਲਾਂ ਦੇਖੋ ਇਹ ਐਕਸਟਰਾ ਕੁੰਡੇ ਨੂੰ ਇਸ ਸਿਲਾਈ 'ਚ ਲੈ ਲੈਣਾ, ਫਿਰ ਇਸ ਵਾਲੇ ਕੁੰਡੇ ਨੂੰ ਲੈ ਲੈਣਾ ਤੇ ਇਸ ਵਾਲੇ ਕੁੰਡੇ ਨੂੰ ਇਹਦੇ ਉੱਪਰ ਦੀ ਇਸ ਤਰ੍ਹਾਂ ਨੀਚੇ ਸੁੱਟ ਦੇਣਾ, ਠੀਕ ਹੈ। ਇਹਨੂੰ ਵਾਪਸ ਇਸ ਸਿਲਾਈ 'ਚ ਲੈ ਕੇ ਇਹਨਾਂ ਕੁੰਡਿਆਂ ਨੂੰ ਸਿੱਧਾ ਬੁਣ ਲੈਣਾ। ਇਸ ਕੁੰਡੇ ਨੂੰ ਵੀ ਅਗਲੇ 2 ਕੁੰਡਿਆਂ ਨੂੰ ਵੀ ਤੇ ਇਸ ਐਕਸਟਰਾ ਕੁੰਡੇ ਨੂੰ ਇਸ ਕੁੰਡੇ ਦੇ ਉੱਪਰ ਦੀ ਸਿਲਾਈ ਤੋਂ ਨੀਚੇ ਸੁੱਟ ਦਾਂਗੇ। ਇਸ ਤਰ੍ਹਾਂ ਇਹਨਾਂ ਕੁੰਡਿਆਂ ਨੂੰ ਸਿੱਧਾ ਬੁਣ ਲੈਣਾ। ਹੁਣ ਆ ਗਿਆ ਜੀ ਆਪਾਂ 10ਵੀਂ ਸਿਲਾਈ ਉਲਟੀ ਸਾਈਡ। ਪਹਿਲਾ ਕੁੰਡਾ ਉਤਾਰ ਲੈਣਾ, ਧਾਗਾ ਆਪਣੇ ਵੱਲ ਕਰਕੇ ਪੂਰੀ ਸਿਲਾਈ ਉਲਟਾ ਉਲਟਾ ਬੁਣ ਲੈਣਾ। दस सिलाइयां दे विच जिहड़ा अपना डिज़ाइन देखो बन के तैयार हो गया। देखो कितना प्यारा लगता बने हुआ। जब इन्हां 10 सिलाइयां नूं आपां बार बार रिपीट करते जाने तां अपने डिज़ाइन की फाइनल लुक इस तरह की आउंदी है। एक बार ट्राई जरूर करियो। मिलते हैं जी एक नवी वीडियो नवे डिज़ाइन नाल। थैंक यू।